वाहिगुरु जी का खालसा श्री वाहिगुरु जी की फतेह। हाँ जी, मैं हरकीत कौर, अपने चैनल पर स्वागत है। असी सारे ठीक ठाक हाँ जी, वाहिगुरु की कृपा नाल तुसीं भी सारे ठीक होवोंगे। जिहड़ा टाइम है मॉर्निंग दा 5:30 हो गए ने, कुछ काम धंधे आपां ने कर लए ने, कुछ रह गए ने। तो सुनो आपां अज जिहड़ी रैसिपी दी मंग, भैणां ने बहुत बार कहा भी ये किवें दी है जां ये किदां दी है। ये सारियां सब्जियां नों सस्ती सब्जी है, तो 5 मिनटां दे विच बणन वाली सब्जी है जी। सोयाबीन दा चूरा, जिहड़ी सोयाबीन दी बड़ी हुंदी है उहदा चूरा हैगा इस तरह दा, डब्बा आउंदा 40 रुपयां दा। तो ये डब्बा असी 40 रुपयां दी सब्जी असी 3 वारी बना लैणा परिवार दे हिसाब नाल। जिहदा परिवार वड्डा हुंदा है वह 13 ची बना लैंदा है, जिहदा परिवार छोटा हुंदा है वह 2-3 वारी बन जाती है। गुरमन मैनू उह लिया के दे पुत, गंढे चीरे पने ते फ्रिज ते नहीं। ये हैगी है जी अपनी सोयाबीन, वह एवें का हुंदा चूरा, नेड़े करते इस तरह का हुंदा चूरा जिहड़ी सोयाबीन बड़ी हुंदी आ। आपां इहनू भिओ लांगे, ये असी 3 वारी कर लिया, 3री वारी कर लिया 40 रुपये का बैग तो लैके, क्योंकि हुण सावण दे महीने च जिहड़ी सब्जी आ बहुत ही महंगी हुंदी हो जाती हैगी, क्योंकि सब्जी वाले च किसान वीर है ना, सब्जी ਵਾਹ ਕੇ ਜੀਰੀ ਲਾ ਲੈਂਦੇ ਨੇਗੇ। ਅਤੇ ਇੱਧਰ ਆਪਣਾ ਸਰੋਂ ਦਾ ਤੇਲ ਧਰਿਆ ਹੋਇਆ, ਤੜਕਾ ਜੋ ਵੀ ਹੈ ਨਾ, ਦੇਸੀ ਘਿਓ ਜਾਂ ਤੁਸੀਂ ਸਰੋਂ ਦਾ ਤੇਲ ਜਾਂ ਕੋਈ ਵੀ ਹੈ ਨਾ, ਜਿਸ ਚੀਜ਼ ਦਾ ਤੜਕਾ ਲਾਉਣਾ ਉਸ ਚੀਜ਼ ਦਾ ਤੜਕਾ ਲਾ ਸਕਦੇ ਹੋ। ਅਤੇ ਆਪਾਂ ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਜੀਰਾ ਭੁੰਨਾਂਗੇ। ਜੀਰੇ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ, ਪਿਆਜ ਇੱਕ ਥੁੰਦੇ ਜੇ ਪਾ ਲਿਓ। ਜਦੋਂ ਆਪਾਂ ਸਰਦੀਆਂ 'ਚ ਬਣਾਉਂਦੇ ਹਾਂ, ਸਰਦੀਆਂ 'ਚ ਵਿੱਚ ਮੇਥਿਆਂ ਨੂੰ ਪੀਰ ਨਹੀਂ ਪੈ ਜਾਂਦੀ ਹੈ, ਮੇਥੀ ਪੈ ਜਾਂਦੀ ਹੈ, ਹਰੇ ਮਟਰ ਪੈ ਜਾਂਦੇ ਨੇ ਸਰਦੀਆਂ ਦੇ ਵਿੱਚ, ਹਰੇ ਮਟਰ ਵੀ ਪੈ ਜਾਂਦੇ ਨੇ ਇਹ 'ਚ। ਹੁਣ ਤੁਹਾਨੂੰ ਪਤਾ ਹੈ ਨਾ ਸਬਜ਼ੀਆਂ ਨੂੰ ਮਹਿੰਗਾਈ ਹੋਈ ਪਈ ਹੈ, ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਇਹਨਾਂ ਨੂੰ ਆਪਾਂ ਗੰਢਿਆਂ ਨੂੰ ਭੁੰਨ ਦਿਆਂਗੇ, ਅਤੇ ਇਹ ਨਾ ਗੰਢੇ ਭੁੰਨਦੇ ਭੁੰਨਦੇ ਫੁੱਲ ਜੂਗੀ, ਥੋੜ੍ਹੀ ਜਿਹੀ ਸੀ ਤੁਹਾਨੂੰ ਫੁੱਲ ਕੇ ਦਿਖਾਵਾਂਗੇ ਵੀ ਕਿੰਨੀ ਕੁ ਹੋਊਗੀ। ਬਸ ਜਦੋਂ ਗੰਢੇ ਭੁੱਜ ਕੇ ਨਾਲ ਦੀ ਨਾਲ ਆਪਣੀ ਸਬਜ਼ੀ ਬਣ ਗਈ ਹੈ, ਠੀਕ ਹੈ ਜੀ। ਅਤੇ ਮੱਝਾਂ ਸਵੇਰ ਵੇਲੇ ਹੈ ਨਾ ਸਵੇਰਾ ਕਰ ਦਿੰਦੀਆਂ ਨੇ, ਇੱਕ ਮੱਝ ਦੀ ਧਰ ਚੋਲ ਇਸਤਰੀ ਰਹਿੰਦੀ ਹੈਗੀ। ਗੁਰਮਨ ਸੁਖਮਨ ਨਹਾਉਣ ਗਈ ਹੋਈ ਆ, ਗੁਰਮਨ ਜਾਊ ਇਸ ਤੋਂ ਬਾਅਦ, ਅਤੇ ਫਿਰ ਇਹਦੇ ਨਾਲ ਸਿਰ ਵਾਹਾਂਗੇ। ਬੱਚਿਆਂ ਨੂੰ ਵੀ ਟੀਫਨਾਂ 'ਚ ਲੋਟ ਆ, ਜੇ ਆਪਾਂ ਸਫ਼ਰ 'ਚ ਜਾਣਾ ਕਿਤੇ ਇਹ ਸਬਜ਼ੀ ਫਿਰ ਵੀ ਲੋਟ ਆ, ਥੋੜ੍ਹਾ ਜਿਹਾ ਬਸ ਤੇਲ ਘੱਟ ਪਾ ਕੇ ਭੁੰਨ ਲਏ, ਕਿਉਂਕਿ ਐਂ ਹੁੰਦਾ ਟੀਫਨਾਂ 'ਚ ਤੇਲ ਜਾ ਫਿਰ ਬੈਗ ਨਾ ਖਰਾਬ ਹੋ ਜਾਣ। ਇਸ ਤਰ੍ਹਾਂ ਹੋ ਜਾਂਦਾ, ਆਪਾਂ ਗੰਢੇ ਚੰਗੀ ਤਰ੍ਹਾਂ ਭੁੰਨਾਂਗੇ। ਗਰਮੀ ਵੀ ਬਹੁਤ ਹੈ, ਮੱਛਰ ਵੀ ਬਹੁਤ ਹੈਗਾ। ਮੈਂ ਦੁੱਧ ਕੱਢ ਦਿੱਤਾ ਹੈ, ਦੁੱਧ ਤਾਂ ਮੈਂ ਕੱਢ ਦਿੱਤਾ। ਹਨੇਰੇ ਝਾੜੂ ਲਾਉਣਿਆ ਫਿਰ ਨਾ ਨਮੋਲੀਆਂ ਰਹਿ ਜਾਂਦੀਆਂ ਨੇ ਕੱਚੇ ਵਿਹੜੇ ਦੇ ਵਿੱਚ, ਹੈ ਅਤੇ ਆਹ ਸੀ ਨਾ ਆਇਆ ਗੁਰਮਨ, ਨਾ ਆਇਆ ਪੁੱਤ, ਤੂੰ ਗੁੱਸਾ ਖੋਲ ਲੈ ਬਸ, ਇਹਦੇ ਸਿਰ ਪਾਉਂਦੇ ਪਾਉਂਦੇ ਆ ਜਾਏਗੀ, ਨਾ ਆਇਆ ਜਲਦ ਕਦੇ। ਉਸ ਗੰਢੇ ਆਪਣੇ ਭੁੱਜ ਜਾਣਗੇ ਜਦੋਂ ਆਪਾਂ ਸੋਇਆਬੀਨ ਪਾਵਾਂਗੇ, ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਲੂਣ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ, ਹਲਦੀ ਪਾਈ ਹੈ, ਮਿਰਚ ਪਾਈ ਹੈ, ਮਿਰਚ ਸਾਡੀ ਬਾਹਲੀ ਤਿੱਖੀ ਹੈਗੀ। ਬਸ ਹਰੀਆਂ ਮਿਰਚਾਂ ਮੁੱਕੀਆਂ ਪਈਆਂ ਨੇ, ਸਬਜ਼ੀ ਵਾਲੇ ਵੀਰ ਘੱਟ ਹੀ ਆਉਂਦੇ ਨੇਗੇ, ਕਿਉਂਕਿ ਮਹਿੰਗਾਈ ਹੋਈ ਪਈ, ਸਬਜ਼ੀ ਤੋੜਾ ਹੋਇਆ ਪਿਆ ਜੀ, ਸਬਜ਼ੀ ਲਾਉਣਾ ਵਿਚਾਰੇ। ਇਸ ਤਰ੍ਹਾਂ ਸਬਜ਼ੀ ਬਣਾ ਲਓ, ਸਬਜ਼ੀ ਦਾ ਤੋੜਾ ਹੈਗਾ। ਲਓ ਜੀ ਹੁਣ ਆਪਾਂ ਨੇ ਇਹਨੂੰ ਹਲਦੀ ਪਕਾ ਲਾਂਗੇ,
तेल घट ही पाया तो मैं तो आप ही घट पाया गा। इनू आप चंगी तरह नचोड़ांगे, चंगी तरह नचोड़ के इनू आप पावांगे। थोड़े गल्लां करदे करदे सब्जी जिहड़ी अपनी तैयार हो गई, अपने गल्लां मार लियां ने सब्जी तैयार हो गई। करेले भी तोड़न वाले हो गए, सब तोड़ सुखमन फोन नहीं लिया के देंगे वो कौला लिया। चल कौला ही फोन लू चाहे डब्बे च मुटा में पानी जो कल फोन नहीं लिया जी। तो जी बस इन आप दो मिनट सेक लवावे अपनी सब्जी तैयार हो गई। सर्दियों टमाटर पाए जाते हैं, मेथे होंगे ने मेथे पाए जाते हैं गे, इस तरह सब्जी बन जाएगी। लो जी बच्चा पार्टी आ गई है स्कूलों, तो चाह पींदे ने ते इधर ना साडे अजे वे भाई पकौड़िया वाला आंदा हुंदा देख के गुरमन ने बड़ा गया गुरमन ने छोटा बच्चा भी छोटा बच्चा पता पता नहीं की गल है जेडे आपां हना बनाउणे हुंने आंगे घरें बेसन वाले पकौड़े बच्चे घट खांदे नेगे। आ जेडे लाल जे पकौड़े हुंदे ने कणक दे आटे वाले ए ना बच्चे खुश हुंदे नेगे। तेरा हिस्सा दे डैडी ने ले लो भाई लिया हुंदा होर बार च बनाई जांदा गा जवाक भी नहीं कर तेरा एक देरे मेरा एक देरे पकौड़ा ठग्या कौन गया देखा गुरु मन एक लाल लाल पकौड़े बट्टा वड्डतिया कख कढ़ते ਇਹ ਪਤਾ ਤਾਂ ਹੱਸਦੀਆਂ ਨੇ ਜੀ ਤਿੰਨੇ ਪਿਓਤੀ। ਮੈਂ ਭਾਈ ਨੂੰ ਐਂ ਕਹਿਤਾ ਉਨੀ ਤੂੰ ਭਾਈ ਪੰਜ ਦੇ ਦੇ ਦੇਣਾ ਪਕੌੜੇ ਉਨੀ ਦਸ ਦੇ ਦੇਣਾ। ਕਹਿੰਦੀ ਹਾਂ ਹਾਂ ਪੰਜ ਦਾ ਜ਼ਮਾਨਾ ਨਹੀਂ ਮੰਮਾ। ਚਾਹ ਪੀਓਗੇ ਤੁਸੀਂ? ਭਾਂਡਾ ਹੋਰ ਲਿਆ ਮੈਂ ਤੁਹਾਡੇ ਹਿੱਸੇ ਦਾ। ਲਓ ਜੀ ਆਪਾਂ ਨੇ ਬੱਚਿਆਂ ਦੀ ਵਰਦੀ ਧੋ ਕੇ ਸੁੱਕਣੀ ਪਾ ਦਿੱਤੀ ਹੈ ਅਤੇ ਕੈਂਪਰ ਭਰ ਦਿੱਤਾ ਹੈਗਾ। ਹਜੇ ਨਾ ਟੀਫਨ ਮਾਂਜਣ ਵਾਲੇ ਪਏ ਨੇ, ਪੌਣੇ ਚਾਰ ਹੋ ਗਏ, ਮੱਝਾਂ ਬੰਨਣ ਵਾਲੀਆਂ ਪਈਆਂ ਨੇ ਕੁਸੰਨੀ 'ਤੇ। ਅਤੇ ਇੱਧਰ ਨਾ ਅਚਾਰ ਆਪਣਾ ਜਿਹੜਾ ਮੀਂਹ ਪਰਸੋਂ ਭੈਣਾਂ ਪੁੱਛਦੀਆਂ ਜੇ ਪਰਸੋਂ ਮੈਂ ਚੌਥੇ ਵਾਲੀ ਬੋਲਿਆ ਸੀਗਾ ਵੀ ਮੈਂ ਮੀਂਹ ਦੱਸੂੰਗੀ, ਮੀਂਹ ਉਹਦੇ ਬਹੁਤ ਪਿਆ ਆਪਣੇ, ਮੈਂ ਵੀ ਤਾਂ ਚੜ੍ਹ ਗਈ ਹਾਂ ਅਚਾਰ 'ਤੇ। ਅਤੇ ਹੈਂ ਜਿੱਥੋਂ ਨਾ ਕਾਗਜ਼ ਨੰਗਾ ਹੋ ਗਿਆ ਮੀਂਹ ਨਾਲ, ਕਿਉਂਕਿ ਮੀਂਹ ਵਾਲਾ ਸੀਗਾ ਸਰਦਾਰ ਜੀ ਉੱਥੇ ਮਿੱਟੀ ਪਾਉਂਦੇ ਨੇ ਅਚਾਰ 'ਤੇ। ਇੱਧਰ ਵੀ ਅਚਾਰ ਆ ਗਿਆ ਜੀ, ਇੱਧਰ ਪਾਣੀ ਹੈ ਨਾ ਢਾਹ ਜੀ ਕਰ ਜਾਓ ਮੀਂਹ ਨਾਲ ਨਾ ਹੋ ਜੀ ਹੈ ਨਾ। ਇਸ ਤਰ੍ਹਾਂ ਸਾਂਭ ਸੰਭਾਲ ਕਰਨੀ ਪੈਂਦੀ ਹੈਗੀ। ਕਿੰਨੇ ਅਮਰੂਦ ਲੱਗੇ ਨੇ ਆਪਣੇ ਗਵਾਂਢੀਆਂ ਨੇ ਅਮਰੂਦ 'ਤੇ, ਇੱਧਰ ਗਵਾਂਢੀਆਂ ਨੇ ਚਾਰ ਇੰਨਾ ਹੀ ਤਾਂ ਆਪਣੇ ਕਾਗਜ਼ ਸਾਰਾ ਲਿਆ ਪਿਆ ਹੈ ਨਾ, ਘਰ ਕਿਹੜੇ ਕਿਹੜੇ ਪਏ ਪਏ ਨੇ ਚਾਰ 'ਤੇ। ਇੱਧਰ ਇਸ ਤਰ੍ਹਾਂ ਮਾਂ ਕਰਨਾ ਸੱਪਾਂ ਦਾ ਘਰ ਹੀ ਬਣਿਆ ਹੋਇਆ ਸਾਡੇ ਦੇ, ਗੋਬਰ ਗੈਸ ਲੱਗਿਆ ਹੋਇਆ ਇਹਨਾਂ ਦੇ ਯਾਰ। ਇਸ ਤਰ੍ਹਾਂ ਹੁਣ ਮਿੱਟੀ ਲਾਉਂਦੇ ਨੇ ਜਿੱਥੋਂ ਨੰਗਾ ਹੋਇਆ ਉਹ ਮਿੱਟੀ ਪਾਉਂਦੇ ਨੇ ਜੀ। ਬੱਠਲ ਲੈ ਲਓ, ਬੱਠਲ ਨਾਲ ਛੇਤੀ ਪਵੇ ਹੈਂ
ਕਿਤੇ ਕਿਤੇ ਨੰਗਾ ਚੇਪੇ ਚੇਪੇ ਥਾਂ ਜਾ ਬਾ ਪਰਤਾ ਵਾਲਾ ਹੋਇਆ ਦੀ ਪਾਰ ਵਾਲਾ ਮੀਂਹ ਤੀ ਉਹਨਾਂ ਮੀਂਹ ਨਹੀਂ ਪਿਆ ਪਰ ਜਿੰਨਾ ਨਾ ਮੀਂਹ ਤਾਂ ਬਸੇਰਾ ਪੈ ਗਿਆ ਹੈ ਮਿੱਟੀ ਜੰਮ ਗਈ ਮਿੱਟੀ ਜੰਮ ਗਈ ਜਿਹੜੀ ਤੂੜੀ ਪਾ ਕੇ ਰਲਾ ਕੇ ਪਾਤੀ ਇਸ ਤਰ੍ਹਾਂ ਸੰਭਾਲ ਕਰਨੀ ਪੈਂਦੀ ਹੈ ਭੈਣੋ ਵੀਰੋ ਚਾਰ ਦੀ ਤੇ ਮਤਲਬ ਸਾਡੇ ਏਰੀਏ ਚ ਵੱਧ ਪਾਉਂਦਾ ਹੋ ਸੰਗਰੂਰ ਤੇ ਬਰਨਾਲੇ ਜ਼ਿਲ੍ਹੇ ਚ ਹਨਾ ਆਪਣੇ ਨੂੰ ਪਹਿਲਾਂ ਨਹੀਂ ਪਾਉਂਦੇ ਸਾਰੇ ਲੋਕ ਆਪਾਂ ਤਾਂ ਹੁਣ ਲੱਗੇ ਆ ਹਾਂ ਉਹ ਸੰਗਰੂਰ ਤੇ ਬਰਨਾਲੇ ਜ਼ਿਲ੍ਹੇ ਚ ਆਈ ਸੀ ਮਤਲਬ ਵੱਧ ਮੱਕੀ ਸੀਗੀ ਦੱਸਿਓ ਵੀ ਕਿਹੜੇ ਕਿਹੜੇ ਜ਼ਿਲ੍ਹੇ ਚੋਂ ਤੁਸੀਂ ਚਾਰ ਪਾਉਣੇ ਮੱਕੀ ਦਾ ਹੁਣ ਸਵਾ ਚਾਰ ਹੋ ਗਏ ਨੇ ਤੇ ਆਪਾਂ ਮੱਝਾਂ ਬੰਨੇ ਆਏ ਤੇ ਸਰਦਾਰ ਜੀ ਵੀ ਆ ਗਏ ਉਹ ਸੁਖਮਨ ਹੋਰੀ ਏਸੀ ਲਾਈ ਬੈਠੇ ਤੇ ਕਿਉਂਕਿ ਗਰਮੀ ਸਵਾਈਆਂ ਨੇ ਤੇ ਇੱਥੇ ਅਸੀਂ ਦਮ ਲੈਣ ਲੱਗ ਗਏ ਮਿੱਟੀ ਲਾ ਕੇ ਆਏ ਨੇ ਚਾਰ ਚੋਂ ਇੱਥੋਂ ਲਹੀ ਤੇ ਉੱਥੋਂ ਪਾ ਕੇ ਆਏ ਨੇ ਕੱਲ੍ਹ ਨੂੰ ਗਾਢਾ ਮਿੱਟੀ ਲਾਹੀ ਹੋਇਆ ਚਾਰ ਮੁੱਕ ਗਿਆ ਤੇ ਹੋਰ ਮਿੱਟੀ ਲਾ ਕੇ ਆਏ ਨੇ ਤੜਕੇ ਪੱਟ ਕੇ ਪਾਵਾਂਗੇ ਹੁਣ ਆਥਣੇ ਪੱਟ ਕੇ ਪਾਵਾਂਗੇ ਹੈ ਨਾ ਜੀ ਅਤੇ ਇਸ ਤਰ੍ਹਾਂ ਪਹਿਲੀ ਤਿਆਰੀ ਕਰਨੀ ਪੈਂਦੀ ਆ ਹੁਣ ਬੱਦਲਵਾਈ ਜੀ ਹੋਈ ਪਈ ਆ ਦੇਖ ਰਹੇ ਹੁਣ ਆਥਣ ਵਾਲਾ ਚਾਰ ਹੁਣੀ ਪੱਟ ਕੇ ਧਰ ਦਾਣਿਆਂਗੇ ਮੈਨੂੰ ਲੱਗਦਾ ਗਾ ਵੀ ਮੀਂਹ ਆਊਗਾ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਵੀਡੀਓ ਦੇਖਦੇ ਹੋ ਹੈ ਨਾ ਜੀ ਅਤੇ ਉਡੀਕ ਕਰਦੇ ਹੋ ਵੀਡੀਓ ਦੀ ਸੋ ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਹੈਗਾ ਧੰਨਵਾਦ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਵੀਰਾਂ ਦਾ ਵੀ ਭੈਣਾਂ ਦਾ ਵੀ ਬੱਚਿਆਂ ਦਾ ਵੀ ਬਾਕੀ ਸਿਰੇ ਜਿਹੜੇ ਚੈਨਲ 'ਤੇ ਪਹਿਲੀ ਵਾਰ ਨੇ ਭੈਣਾਂ ਵੀਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਭੈਣ ਬਣ ਕੇ ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ ਅੱਜ ਦੀ ਵੀਡੀਓ 'ਚ ਇੰਨਾ ਹੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।